ਕੋਈ ਨੀ ਕਿੱਥੋਂ ਆਏ ਹੋ? ਹੰਸਾਲੀ ਸਾਹਿਬ ਤੋਂ ਖੜ ਜੋ ਰਹੀ ਕੌਣ ਨੇ ਬੱਚੀਆਂ? ਤੁਸੀਂ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਆਇਓ? ਕਿਹਨਾਂ ਸ਼ਹੀਦਾਂ ਸਿੰਘਾਂ ਦੇ ਅਸਥਾਨ ਤੇ ਆਇਓ ਪਤਾ? ਕੀ ਨਾਂ ਨੇ ਉਹਨਾਂ ਦੇ? ਛੋਟੇ ਸਾਹਿਬਜ਼ਾਦੇ ਦੇ ਨਾਂ ਦੀ ਗੱਲ। ਬੜੀ ਮਹਾਨ ਸ਼ਹੀਦਾਂ ਦੀ ਧਰਤੀ ਹੈ। ਚਲੋ ਤੁਸੀਂ ਨਹੀਂ ਉਸ ਤਾਂ ਕਲਾਸਮੇਟ ਸੀ। ਮੈਂ ਸਮਝ ਗਿਆ ਪਰ ਵੇਖਣ ਵਾਲਾ ਗਲਤ ਸਮਝਦਾ ਨਾ ਉਹੀ ਠੀਕ ਹੈ। ਤੇ ਬਾਕੀ ਗੁਰਮਤ ਸਾਨੂੰ ਇਜਾਜ਼ਤ ਨਹੀਂ ਦਿੰਦੀ ਕਿਉਂਕਿ ਇਹ ਕਾਲਜ ਦੇ ਤੁਹਾਡੇ ਗਰਾਊਂਡ ਨੇ, ਉੱਥੇ ਜਾਇਆ ਕਰੋ। ਕਾਲਜ ਦੇ ਵਿੱਚ ਤੁਹਾਡੇ ਗਰਾਊਂਡ ਆ, ਘੁੰਮਣ ਨੂੰ ਹੋਰ ਬਥੇਰੀਆਂ ਪਾਰਕਾਂ ਨੇ, ਫੋਟੋ ਖਿੱਚਣ ਨੂੰ, ਹਨਾ? ਸੁਣ ਲਓ ਮੇਰੀ ਪੂਰੀ ਮੈਂ ਪਹਿਲਾਂ ਮੇਰੀ ਸੁਣ ਲਓ। ਇੰਜੋਏ ਕਰਨ ਹੋਰ ਬਥੇਰੀਆਂ ਪਾਰਕਾਂ ਨੇ, ਉੱਥੇ ਇੰਜੋਏ ਕਰੋ, ਤੁਹਾਨੂੰ ਕੌਣ ਰੋਕਦਾ? ਇਹ ਗੁਰਦੁਆਰਾ ਸਾਹਿਬ ਦੀ ਪਾਰਕ ਆ, ਜੇ ਆਉਣਾ ਤੁਸੀਂ ਇੱਥੇ ਜਿਵੇਂ ਦਰਸ਼ਨ ਕਰਨ ਆਉਣੇ ਉਹ ਹਿਸਾਬ ਨਾਲ ਇੱਥੇ ਆਓ। ਇਹ ਨਹੀਂ ਵੀ ਆਪਾਂ ਗੁਰਮਤ ਪੱਕੇ ਆਪਾਂ ਨੂੰ ਆਗਿਆ ਨਹੀਂ ਦਿੰਦੀ। ਹੁਣ ਸੁਣ ਲਾ ਗੱਲ ਪੂਰੀ, ਗੁਰਮਤ ਆਪਾਂ ਨੂੰ ਆਗਿਆ ਨਹੀਂ ਦਿੰਦੀ। ਗੁਰਮਤ ਕਿਸ ਗੱਲ ਦੀ ਆਗਿਆ ਨਹੀਂ ਦਿੰਦੀ? ਜਿੰਨਾ ਚਿਰ ਆਪਾਂ ਆਨੰਦ ਕਾਰਜ ਨਹੀਂ ਕਰ ਲੈਂਦੇ ਠੀਕ ਆ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਉਨਾ ਚਿਰ ਸਾਨੂੰ ਕਿਸੇ ਵੀ ਬੀਬੀ ਨਾਲ ਇਸ ਤਰ੍ਹਾਂ ਘੁੰਮਣ ਦੀ ਕੋਈ ਇਜਾਜ਼ਤ ਗੁਰਮਤ ਨਹੀਂ ਦਿੰਦੀ। ਗੁਰਮਤ ਨਹੀਂ ਇਸ ਗੱਲਾਂ ਨੂੰ ਮੰਨਦੀ। ਮਾਡਰਨ ਜ਼ਮਾਨਾ ਹੋ ਗਿਆ, ਬਹੁਤ ਕੁਛ ਚੱਲਦਾ ਹਨਾ ਠੀਕ ਹੈ, ਪਰ ਗੁਰੂ ਘਰ ਦੇ ਵਿੱਚ ਇਹ ਚੀਜ਼ਾਂ ਪ੍ਰਵਾਨ ਨਹੀਂ ਹੈਗੀ। ਮਾਡਰਨ ਜ਼ਮਾਨਾ ਕੁਛ ਸਮੇਂ ਲਈ ਉਹ ਸਭ ਕੁਛ ਜੋ ਪ੍ਰਾਰਥਨ ਚੱਲਣਾ ਸਾਰਾ ਕੁਛ, ਇਹ ਤਾਂ ਥੋੜੇ ਸਮੇਂ ਲਈ ਹੈ ਕਿਉਂਕਿ ਧਿਆਨ ਰੱਖਣਾ ਕਿਤੋਂ, ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ ਹੈ ਨਾ। ਉਹ ਤਾਂ ਸੀ ਨਾ ਮੱਥਾ ਟੇਕ ਆਏ ਸੀ, ਅਸੀਂ ਸੋਚਿਆ ਵੀ ਇੱਧਰ ਮੈਂ ਤੁਹਾਨੂੰ ਮੈਂ ਸਮਝ ਗਿਆ, ਕੋਈ ਨਹੀਂ ਚੜ੍ਹਦੀ ਗੱਲ ਠੀਕ ਆ। ਕਾਲਜ 'ਚ ਤਾਂ ਨਹੀਂ ਆਉਂਦੇ ਫਿਰ, ਉੱਥੇ ਮੁੰਡੇ ਗਲਤ ਸਮਝਦੇ ਆ ਬਸ, ਫਿਰ ਯਾਰ ਖਾਲ ਤਾਂ ਹਰਿਆਣਾ ਪੈਂਦਾ। ਹੁਣ ਤੁਸੀਂ ਮੁੰਡੇ ਉੱਥੇ ਗਲਤ ਸਮਝਦੇ ਨੇ ਉਹ, ਹੁਣ ਇੱਥੇ ਕਾਲਜ ਦੇ ਵਿੱਚ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਹੁਣ ਇੱਥੇ ਹੁਣ ਭਾਈ ਅਸੀਂ ਸਹਿ ਗਏ, ਅਸੀਂ ਵਾਰਸਾਂ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਉਹਨਾਂ ਦੇ, ਸੋ ਇੱਥੇ ਅਸੀਂ ਗਲਤ ਨਹੀਂ। ਸਾਨੂੰ ਕਿੰਨਾ ਕਿੱਦਾਂ ਹੁਣ ਉੱਥੇ ਮੁੰਡੇ ਤੁਹਾਨੂੰ ਹੁਣ ਸਾਨੂੰ ਇੱਥੇ ਕਿੱਦਾਂ ਦਾ ਫੀਲ ਹੁੰਦਾ ਹੋਊਗਾ ਜਦੋਂ ਅਸੀਂ ਦੇਖਦੇ ਹਾਂ ਨਾ। ਸੋ ਇਸ ਕਰਕੇ ਸਾਡਾ ਨਹੀਂ ਯਾਰ ਕਿਸੇ ਨੂੰ ਦਿਲ ਕਰਦਾ ਵੀ ਅਸੀਂ ਕਿਸੇ ਦਾ ਦਿਲ ਦੁਖਾਈਏ, ਚਾਹੇ ਉਹ ਬੰਦਾ ਗਲਤ ਆ ਠੀਕ ਆ, ਪਰ ਹੁਣ ਮਜਬੂਰਨ ਤੌਰ ਤੇ ਸਾਨੂੰ ਵੀ ਸੁਧਾਰ ਕਰਨ ਦੇ ਲਈ ਕੁਛ ਨਾ ਕੁਛ ਹੱਥ ਕੰਡੇ ਅਪਣਾਉਣੇ ਪੈਂਦੇ ਨੇ। ਇਹਦੇ ਕੁੱਟ ਮਾਰ ਕੇ ਯਾਰ ਵੀਡੀਓ ਵਾਇਰਲ ਹੋਈਆਂ, ਪਤਾ ਹੋਣਾ ਤੁਹਾਨੂੰ? ਪਤਾ ਨਹੀਂ ਤੁਹਾਨੂੰ? ਚਲੋ ਕੋਈ ਨੀ, ਚੜ੍ਹਦੀ ਕਲਾ ਅੱਗੇ ਤੋਂ ਮੇਰਾ ਵੀਰ ਧਿਆਨ ਰੱਖਣਾ ਠੀਕ ਹੈ, ਕਿਉਂਕਿ ਤੁਹਾਨੂੰ ਵੇਖਣ ਵਾਲੇ ਦੋ ਚਾਰ ਠੀਕ ਆ ਵੀਰ, ਓਕੇ। ਛੋਟੇ ਵੀਰ ਕਿੱਥੋਂ ਆਇਓ? ਕਿੱਥੋਂ ਆਇਓ ਤੁਸੀਂ? ਬੋਲੋ ਕਿੱਥੋਂ ਆਇਓ? ਕਾਲਜ ਸੇ ਆਏ ਹੋ? ਸੱਚ ਦੱਸਿਆ, ਕੋਈ ਗੱਲ ਪੁੱਛਿਆ ਇੱਕ? ਕੀ ਲੱਗਦੇ ਨੇ ਤੁਹਾਡੇ? ਅੱਛਾ, ਪਤਾ ਗੱਲ ਕੀ ਆ ਬੁਗੇ, ਮੈਂ ਤੁਹਾਡੀ ਗੱਲ ਸਮਝਦਾ ਤੇ ਤੁਹਾਨੂੰ ਇਸ ਤਰ੍ਹਾਂ ਹੁਣ ਜਿਵੇਂ ਤੁਸੀਂ ਬੈਠੇ ਹੋ ਠੀਕ ਹੈ, ਤੇ ਜੇ ਤੁਸੀਂ ਕਾਲਜ 'ਚ ਬੈਠੇ ਹੁੰਦੇ ਠੀਕ ਹੈ, ਤਾਂ ਕਿਸ ਤਰ੍ਹਾਂ ਦਾ ਉਹਨਾਂ ਨੂੰ ਮਤਲਬ ਮਹਿਸੂਸ ਕਰਦੇ ਉੱਥੇ ਜਿਹੜੇ ਸਟੂਡੈਂਟਸ ਪੜ੍ਹਦੇ ਨੇ? ਗਲਤ ਮਹਿਸੂਸ ਕਰਦੇ ਨਾ? ਉਹ ਯਾਰ ਤੂੰ ਕਹਿੰਦਾ ਕੁਛ ਨੀ ਬੋਲਦਾ, ਤੇਰੇ ਸਾਹਮਣੇ ਇੱਕ ਤੇ ਤੋਂ ਪਹਿਲਾਂ ਇੱਕ ਮੈਨੂੰ ਮੁੰਡਾ ਮਿਲਿਆ, ਉਹ ਵੀ ਲਈ ਫਿਰਦਾ ਇੱਕ ਦੋ ਕੁੜੀਆਂ, ਉਹਦੇ ਨਾਲ ਗੱਲਬਾਤ ਹੋਈ, ਉਹ ਕਹਿੰਦਾ ਕਾਲਜ ਦੇ ਵਿੱਚ ਇਤਰਾਜ਼ ਕਰਦੇ ਨੇ। ਉਹ ਐਸੇ ਬੈਠਾ ਮੈਂ ਕਾਲਜ ਮੈਂ ਨਹੀਂ ਬੈਠਾ ਐਸੇ ਕਾਲਜ ਦੇ ਵਿੱਚ ਇਤਰਾਜ਼ ਕਰਦੇ ਨੇ, ਤਾਂ ਫੇਰ ਸਾਡੀ ਸ਼ਹੀਦਾਂ ਸਿੰਘਾਂ ਦੀ ਧਰਤੀ ਕੀ ਗੱਲ, ਅਸੀਂ ਨਹੀਂ ਇਤਰਾਜ਼ ਕਰਾਂਗੇ? ਸੋ ਗੱਲ ਇਸ ਤਰ੍ਹਾਂ ਬੋਗੇ, ਹੁਣ ਤੁਹਾਡੇ ਨਾਲ ਕੁੱਟ ਮਾਰ ਕਰੀਏ ਅਸੀਂ, ਤੁਹਾਡੀ ਬੇਇੱਜ਼ਤੀ ਕਰੀਏ ਹਨਾ, ਤੇ ਉਹ ਚੰਗਾ ਨਹੀਂ ਹੁੰਦਾ। ਇਹ ਬੜੀ ਮਹਾਨ ਸ਼ਹੀਦਾਂ ਦੀ ਪਵਿੱਤਰ ਧਰਤੀ ਆ, ਇਹ ਜਿਹੜੇ ਫਰੈਂਡ ਫਰੁੰਡ ਜੇ ਹੁੰਦੇ ਨੇ ਨਾ, ਇਹ ਤੁਹਾਡੇ ਕਾਲਜਾਂ 'ਚ ਰੱਖਿਆ ਕਰੋ ਤੁਸੀਂ ਠੀਕ ਹੈ ਜੀ, ਫਰੈਂਡਸ਼ਿਪਾਂ ਤੁਹਾਡੀਆਂ ਜੋ ਵੀ ਹਿਸਾਬ ਕਿਤਾਬ ਆ, ਗੱਲ ਤਾਂ ਕੋਈ ਵੀ ਨਹੀਂ ਹੁੰਦੀ ਬੁਗੇ, ਗਲਤ ਪ੍ਰਭਾਵ ਪੈਂਦਾ ਇਸ ਦਾ। ਇਹ ਤਾਂ ਤੁਸੀਂ ਚਲੋ ਕਾਲਜ ਦੇ ਵਿੱਚ ਪੜ੍ਹਦੇ ਹੋ, ਅਸੀਂ ਪੜ੍ਹਿਆ, ਕੋਈ ਚੱਕਰ ਨਹੀਂ, ਮੈਂ ਸਮਝਦਾ, ਪਰ ਵੇਖਣ ਵਾਲਾ ਤਾਂ ਗਲਤ ਸਮਝਦਾ ਨਾ ਠੀਕ ਹੈ। ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਸਾਡੇ ਨਾਲ ਇੱਥੇ ਬਹੁਤ ਜ਼ਿਆਦਾ ਕਹਿ ਲਓ ਵੀ ਸ਼ੈਤਾਨੀਆਂ ਕੀਤੀਆਂ ਜਾ ਰਹੀਆਂ ਨੇ, ਹੁੰਦੇ ਹਿਸਾਬ ਕਿਤਾਬ ਕੁਛ ਹੋ ਰਹੇ ਆ, ਕੋਈ ਕਹਿੰਦਾ ਮੇਰੀ ਭੈਣ ਆ, ਕੋਈ ਕੁਛ ਦੱਸਦਾ, ਕੋਈ ਫਰੈਂਡ ਆ, ਕੋਈ ਕੁਛ ਦੱਸਦਾ ਹਨਾ, ਮੁੜ ਕੇ ਗੱਲਾਂ ਬਾਤਾਂ ਕੁਛ ਹੋਰ ਨਿਕਲਦੀਆਂ ਨੇ। ਹਾਂ ਚਲੋ ਹੁਣ ਚੜ੍ਹਦੀ ਕਲਾ, ਤੂੰ ਜਾ ਭੈਣੇ, ਕੋਈ ਨੀ ਪਹਿਲਾਂ ਤੂੰ ਖੜ ਜਾ, ਖੜ ਜਾ। ਤੁਸੀਂ ਕਿੱਥੋਂ ਆਏ ਤੁਸੀਂ? ਹੈਂ ਕਿੱਥੋਂ ਆ? ਨਹੀਂ ਵੈਸੇ ਮੇਰਾ ਵੈਸਾ ਕੁਛ ਇੰਟੈਂਸ਼ਨ ਨਹੀਂ ਹੈ, ਮੈਂ ਦੋਸਤ ਮੈਂ ਉਤਨਾ ਬਾਤ ਨਹੀਂ, ਬਸ ਅਸੀਂ ਘੁੰਮਣੇ ਕੇ ਲਈ ਆਤੇ ਹੈ, ਬਾਕੀ ਤਾਂ ਕਾਲਜ ਮੈਂ ਬਹੁਤ ਸਾਰੇ ਘੁੰਮਤੇ, ਮੈਂ ਸਮਝ ਰਾਬ ਜੀ ਬੋਲ ਰਿਹਾ, ਕੋਈ ਇਧਰ ਵੀ ਆਤੇ ਹੈ ਲੋਕ, ਉਹ ਤਾਂ ਯਾਰ ਮੇਰੇ ਦੋਸਤ। ਅਸੀਂ ਜਿਹੜਾ ਇਹ ਕਾਰਜ ਕਰ ਰਹੇ ਹਾਂ ਉਰੇ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਜਿਹੜਾ ਅਸੀਂ ਕਾਰਜ ਕਰ ਰਹੇ ਹਾਂ
ਮਤਲਬ ਸਾਨੂੰ ਓਬਜੈਕਸ਼ਨ ਆ ਉਰੇ ਬੈਠਣ ਤੇ ਜਾਂ ਉਰੇ ਗਲਤ ਹਰਕਤਾਂ ਹੋ ਰਹੀਆਂ ਨੇ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ? ਅਸੀਂ ਗਲਤ ਤਾਂ ਨਹੀਂ ਕਰ ਰਹੇ ਕੁਛ ਹਮ ਲੋਗ, ਅਸੀਂ ਨਹੀਂ ਆਪ ਕਰਨਾ ਨੀ ਚਾਹੀਏ, ਸੋਚ ਜੈਸੇ ਵੈਸੇ ਹੀ ਨਾ ਹੋਗਾ। ਅਬ ਇਨਸਾਨ ਕੁਛ ਦੂਸਰਾ ਕੁਛ ਸੋਚਤਾ, ਦੇਖਤਾ ਕੁਛ ਔਰ ਹੈ। ਪਰ ਗੁਰਮਤ ਬਾਰੇ ਕਿੰਨਾ ਜਾਣਦਾ? ਮਤਲਬ ਗੁਰਮਤ ਬਾਰੇ ਤੈਨੂੰ ਪਤਾ ਨੀ? ਗੁਰਮਤ ਕਿਹਨੂੰ ਕਹਿੰਦੇ ਨੇ? ਮੈਨੂੰ ਨੀ ਪਤਾ, ਮੈਂ ਤਾਂ ਨਹੀਂ ਪਤਾ। ਫਿਰ ਤੂੰ ਪਤਾ ਤੇਰਾ ਕਹੀ ਜਾਂਦਾ ਸੀ, ਤੈਨੂੰ ਗੁਰਮਤ ਬਾਰੇ ਨੀ ਪਤਾ। ਤੇ ਫਿਰ ਹੱਥ ਜੋੜ ਦਈਦੇ ਨੇ, ਪਤਾ ਗੱਲ ਕੀ ਆ? ਹੁਣ ਤੁਹਾਡੇ ਮੰਦਰ ਚ ਅਸੀਂ ਜਾਈਏ, ਪਰ ਅਸੀਂ ਇੰਨੀ ਕੁ ਸੋਝੀ ਰੱਖਦੇ ਹਾਂ, ਤੁਹਾਨੂੰ ਉਹ ਗੱਲਾਂ ਦਾ ਨੀ ਪਤਾ ਹੋਣਾ ਜਿਹੜੀਆਂ ਗੱਲਾਂ ਸਾਨੂੰ ਪਤਾ, ਵੀ ਤੁਹਾਡੇ ਧਰਮ ਦੀ ਮਰਜ਼ਾਦਾ ਕੀ ਆ, ਮਸੀਤ ਜਾਣ ਦੀ, ਤੁਹਾਡੇ ਮੰਦਰ ਜਾਣ ਦੀ, ਹਨਾ। ਤੇ ਇਹੇ ਤਰ੍ਹਾਂ ਵੀਰ ਮੇਰੇ ਆ, ਤੁਹਾਨੂੰ ਵੀ ਸਾਡੇ ਗੁਰੂ ਘਰ ਆਉਣ ਦੀ ਮਰਜ਼ਾਦਾ ਪਤਾ ਹੋਣੀ ਚਾਹੀਦੀ ਆ। ਕਾਲਜ ਇਹ ਕੋਈ ਪਬਲਿਕ ਪਲੇਸ ਨਹੀਂ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਦੇ ਅੰਦਰ ਬਣੀ ਹੋਈ ਆ ਪਾਰਕ, ਗੁਰਦੁਆਰਾ ਸਾਹਿਬ ਦੀ ਜ਼ਮੀਨ ਆ ਇਹ, ਠੀਕ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਸਾਡੇ ਕੋਈ ਦੁਸ਼ਮਣ ਤੇ ਹੈ ਨੀ, ਭੁੱਲੇ ਭੜ ਕੇ ਬੱਚੇ ਸਮਝ ਲੈਣੇ ਅਸੀਂ ਤਾਂ ਤੁਹਾਨੂੰ, ਫਿਰ ਵੀ ਹਨਾ ਕੁਛ ਨੀ ਕਹਿੰਦੇ ਵੀ ਨਹੀਂ ਯਾਰ ਸਹੀ ਹੈ। ਸਮਝ ਗਿਆ ਗੱਲ? ਸਮਝ ਗਿਆ, ਗਲਤ ਤਾਂ ਨੀ ਕਹਿ ਰਿਹਾ, ਠੀਕ ਹੈ, ਓਕੇ।